ਬਾਬੇ ਦੀ ਮਸਤਕ ਅਸਲਾਮ ਅਲੈਕੁਮ ਮੈਂ ਨਾ ਬਾਬੇ ਦੀ ਮਸਤਕ ਵੱਲ ਜਾ ਰਿਹਾ ਲੜਾਈ ਛੜਾਈ ਸ਼ੁਰੂ ਹੋ ਗਈ ਬਾਤ ਮੈਂ ਦੁਆ ਕਰੀ ਅੱਲਾ ਖੈਰ ਕਰੇ ਅਤੇ ਕੋਈ ਮਸਲਾ ਮਸਾਇਲ ਹੋਰ ਜਾਂਦਾ ਨਾ ਤਾਂ ਪਰੇਸ਼ਾਨ ਨਹੀਂ ਹੋਣਾ ਠੀਕ ਹੈ ਹਜ਼ੂਰ ਦੇ ਨਾਂ 'ਤੇ ਜੇ ਜਾਨ ਚਲੀ ਜਾਵੇ ਤਾਂ ਇਸ ਤੋਂ ਵੱਡੀ ਸਾਧਤ ਵਾਲੀ ਕਿਹੜੀ ਗੱਲ ਹੈ ਅਤੇ ਬਾਕੀ ਸਾਧਤ ਕਰਨਾ ਰਹਿਣਾ ਆਪਣੀ ਦੇਹ ਦੀ ਅੱਛੀ ਪਰਵਰਿਸ਼ ਕਰਨੀ ਹੈ ਉਹਨੂੰ ਇਬਲ ਕਰਾਉਣਾ ਹੈ ਉਹਨੂੰ ਆਦਮੀ ਦੇਮ ਬਣਾਉਣਾ ਹੈ ਆਪਣੀ ਇੱਜ਼ਤ ਅਵਕਾਰ ਰੱਖਣਾ ਹਮੇਸ਼ਾ ਠੀਕ ਹੈ ਅਤੇ ਮੇਰੇ ਤਰਫੋਂ ਕਿਸੇ ਕਿਸਮ ਦੀਆਂ ਲੜਾਈਆਂ ਹੋਈਆਂ ਨੇ ਭਾਈਆਂ ਨਾਲ ਹੋਈਆਂ ਨੇ ਬਰਾਦਰੀ 'ਚ ਹੋਈਆਂ ਨੇ ਕਿਸੇ ਕਿਸਮ ਦੀ ਕੋਈ ਮੇਰੇ ਲੋਕ ਮਸਲਾ ਮਸਾਇਲ ਬਣਿਆ ਮੇਰੇ ਤੋਂ ਸਾਰਿਆਂ ਨੂੰ ਮਾਜ਼ਰਤ ਕਰਨੀ ਹੈ ਅੱਲਾਹ ਤਾਲਾ ਖੈਰ ਕਰੇ Yeah.